अस्सलाम वालेकुम जी सारे दोस्तों का की हाल है। तुहाडा दोस्त राय नासर मैं तुसीं वेख रहे हो किसान आटो ट्रैक्टर पार्ट्स। दोस्तों अज असीं गल करांगे ट्रैक्टर की रजिस्ट्रेशन दे मुतलक, यानी ट्रैक्टर नंबर लवाण दे मुतलक, या अगर तुसीं ट्रैक्टर दे डाकूमेंट्स नूं अपने नाम ट्रांसफर करवाना, ट्रैक्टर हो गया, मोटरसाइकिल हो गया, कार हो गई, अगर किसी ने भी कोई भी एक्साइज दे मुतलक रजिस्ट्रेशन दे मुतलक कोई सवाल पूछना वे साडे नाल ने इम्तियाज़ साहब ते ज़िला गुजरांवाले दे विच एक्साइज दफ्तर दे विच ड्यूटी सर अंजाम दे रहे ने। ते साडे बड़े प्यारे दोस्त ने साडे कोल आए सन ते असीं आख्या क्यों ना दोस्तां नाल कुछ मालूमात शेयर कीती जावे रजिस्ट्रेशन दे मुतलक, कागज़ात दे मुतलक कि नवें ट्रैक्टर दा किन्ना खर्चा आ रहा कागज़ बनवाउण दे, पुराना ट्रैक्टर जिहड़े ओल्ड मॉडल ने उन्हां दा किन्ना खर्चा हुंदा है ट्रांसफर करवाण ते जां अपने नाम लवाण ते उहदे विच की चीज़ां होनियां चाहीदियां ने, क्योंकि इस चीज़ दे मुतलक काफ़ी दोस्तां नूं नहीं पता जिहड़े कि साडे जिहड़े हैंड ग्रुप ने वट्सएप दे उहदे विच सवाल जवाब करदे रहिंदे ने, बाकी काफ़ी दोस्त इहदे बारे पुछदे रहिंदे ने। कई दोस्त इंज दे हुंदे ने कि वह ट्रैक्टर खरीद लैंदे ने लेकिन बाद विच पता लगता कि इहदे डाकूमेंट्स नहीं ठीक, डुप्लीकेट ने, ये तुहाडे नाम ट्रांसफर नहीं हो सकते। जेकर उस तो बाद इहदी फीस का नहीं पता, नवें ट्रैक्टर का फीस का नहीं पता कि किन्नी फीस है वे, उसका टोटल शड्यूल समझण वास्ते असी अज इम्तियाज़ साहब नूं बुलाया ताकि जो भी इहदे विच मसले मसायल आउंदे ने डाकूमेंट्स दे विच ट्रैक्टर दे कागज़ां दे विच ताकि उहदी सानूं आगाही देण, ते जिन्ने भी साडे भरा ने फॉलोअर ने साडे पेज दे उत्ते ਉਹ ਕਮੈਂਟ ਬਾਕਸ ਦੇ ਵਿੱਚ ਕੋਈ ਵੀ ਸਵਾਲ ਪੁੱਛ ਸਕਦੇ ਨੇ, ਕੋਸ਼ਿਸ਼ ਕਰਾਂਗੇ ਇਨਸ਼ਾਅੱਲਾ ਕਿ ਉਹਦਾ ਜਵਾਬ ਦੇਣ ਦੀ। ਉਸ ਤੋਂ ਬਾਅਦ ਐਂਡ 'ਤੇ ਇਹਨਾਂ ਦਾ ਨੰਬਰ ਵੀ ਤੁਹਾਡੇ ਨਾਲ ਸ਼ੇਅਰ ਕਰਾਂਗਾ, ਕੋਈ ਵੀ ਦੋਸਤ ਅਗਰ ਆਪਣੇ ਟਰੈਕਟਰ ਦਾ ਨੰਬਰ ਲਵਾਉਣਾ ਚਾਹ ਰਿਹਾ, ਉਹਨੂੰ ਟ੍ਰਾਂਸਫਰ ਕਰਵਾਉਣਾ ਚਾਹ ਰਿਹਾ, ਚਾਹੇ ਮੋਟਰਸਾਈਕਲ ਹੈ ਚਾਹੇ ਉਹ ਕੋਈ ਵੀ ਚੀਜ਼ ਹੈ, ਅਤੇ ਇਮਤਿਆਜ਼ ਸਾਹਿਬ ਕੀ ਹਾਲ ਹੈ? ਠੀਕ ਹੋ? ਠੀਕ ਠਾਕ। ਪਹਿਲਾਂ ਤਾਂ ਬੜੀ ਮਿਹਰਬਾਨੀ ਤੁਸੀਂ ਟਾਈਮ ਦਿੱਤਾ। ਦੂਸਰੇ ਨੰਬਰ 'ਤੇ ਇਮਤਿਆਜ਼ ਸਾਹਿਬ ਸਵਾਲਾਂ ਦੇ ਜਵਾਬ ਵੱਲ ਵੀ ਆਵਾਂਗੇ, ਅਤੇ ਪਹਿਲੇ ਨੰਬਰ 'ਤੇ ਸਾਨੂੰ ਇਹਦਾ ਤਰੀਕਾਕਾਰ ਸਮਝਾ ਦਿਓ ਕਿ ਅਸੀਂ ਨਵਾਂ ਟਰੈਕਟਰ ਜਦੋਂ ਪਰਚੇਜ਼ ਕਰਨੇ ਹਾਂ ਉਹ ਅਸੀਂ ਕਿਵੇਂ ਅੰਦਾਜ਼ਾ ਲਾ ਸਕਦੇ ਹਾਂ ਕਿ ਇਹਦੇ ਕਾਗਜ਼ਾਂ 'ਤੇ ਖਰਚਾ ਕਿੰਨਾ ਆਏਗਾ ਨੰਬਰ ਲਵਾਉਣ 'ਤੇ? ਜੀ ਤਰੀਕਾਕਾਰ ਇਹ ਵੇ ਜੀ ਕਿ ਤੁਸੀਂ ਜਿਹੜੀ ਰਜਿਸਟ੍ਰੇਸ਼ਨ ਵਾਸਤੇ ਤੋਂ ਪੇਪਰ ਦਿੰਦੇ ਨੇ ਜੀ, ਪੇਪਰ ਦਿੰਦੇ ਨੇ ਨਾ, ਇੱਕ ਸ਼ੋਰੂਮ ਦਾ ਲੈਟਰ ਹੁੰਦਾ ਜੀ, ਇੱਕ ਸੇਲ ਇਨਵਾਇਸ ਜੀ, ਇੱਕ ਸੇਲ ਸਰਟੀਫਿਕੇਟ ਜੀ, ਔਰ ਇੱਕ ਫਾਰਮ ਐਚ ਹੁੰਦਾ। ਉਹਨਾਂ ਉੱਤੇ ਕੀਮਤ ਲਿਖੀ ਹੁੰਦੀ, ਜਿਹੜਾ ਸੇਲ ਸਰਟੀਫਿਕੇਟ ਹੁੰਦਾ ਨਾ ਉਹਦੇ ਉੱਤੇ ਕੀਮਤ ਲਿਖੀ ਹੁੰਦੀ ਹੈ, ਕਿੰਨੇ ਦਾ ਟਰੈਕਟਰ ਹੈ, ਕਿਹੜੀ ਡੇਟ ਦਾ ਨਿਕਲਿਆ, ਉਹ ਡੇਟ ਦੇ ਹਿਸਾਬ ਨਾਲ ਵੀ ਹੁੰਦਾ, ਨਾਲ ਇਹਦੀ ਕੀਮਤ ਦੇ ਹਿਸਾਬ ਨਾਲ 1% ਜਿਹੜਾ ਨਾ ਉਹ ਉਹਨੂੰ ਫੀਸ ਮਿਲਦੀ ਹੈ। ਅਗਰ 2 ਮਹੀਨੇ ਦੇ ਅੰਦਰ ਅੰਦਰ ਤੁਸੀਂ ਜਮ੍ਹਾਂ ਕਰਵਾਉਂਦੇ ਹੋ ਨਾ, ਅਤੇ ਜਿਹੜੀ ਕੀਮਤ ਹੈ ਨਾ ਤੁਹਾਡੀ 10 ਲੱਖ ਹੈ, ਉਹਨੂੰ 10,000 ਰੁਪਇਆ ਉਸ ਤੋਂ ਇਲਾਵਾ ਨੰਬਰ ਪਲੇਟ, ਕਾਰਡ ਕਾਰਡ ਔਰ ਇਹ ਜਿਹੜੀ ਚੀਜ਼ਾਂ ਨੇ, ਅਗਰ ਟ੍ਰਾਂਸਫਰ ਦੇ ਨਾਲ ਤਾਂ ਟ੍ਰਾਂਸਫਰ ਜਿਹੜੀ ਹੋਰ ਹੈ 3,000 ਰੁਪਇਆ ਟ੍ਰਾਂਸਫਰ ਫੀਸ ਹੁੰਦੀ, 1200 ਰੁਪਇਆ ਨੰਬਰ, 1500 ਰੁਪਇਆ ਨੰਬਰ ਪਲੇਟ ਹੈ, ਔਰ ਇਹ 530 ਰੁਪਏ ਜਿਹੜੇ ਨੇ ਉਹ ਸਮਾਰਟ ਕਾਰਡ ਦੇ। ਸਾਨੂੰ ਤੁਸੀਂ ਪੰਜਾਬੀ ਸਮਝਾਓ ਵੀ ਜਿਹੜਾ 85 ਟਰੈਕਟਰ ਹੈ ਨਾ ਉਹ 16,90,500 ਬੁਕਿੰਗ ਰੇਟ ਹੈ ਉਹਦਾ, ਜਾਂ ਬਾਹਰੋਂ ਅਸੀਂ ਖਰੀਦਣੇ ਹਾਂ ਅਤੇ ਯਾਨੀ ਇਨਵੈਸਟ ਉਹਦੀ ਉਹੀ ਹੋਣੀ ਹੈ ਤਕਰੀਬਨ 17 ਲੱਖ ਰੁਪਈਆ ਕਮੋ ਵਿਸ਼ ਉਹਦੇ ਉੱਤੇ। ਹੁਣ 17 ਲੱਖ ਦਾ ਅਸੀਂ ਕਿਵੇਂ ਹਿਸਾਬ ਲਾ ਸਕਦੇ ਹਾਂ ਕਿ ਅਸੀਂ ਨੰਬਰ ਇਹ ਅੱਜ ਲਵਾਈਏ ਤਾਂ ਕਿੰਨੇ ਪੈਸੇ ਲੱਗਣਗੇ, 6 ਮਹੀਨੇ ਬਾਅਦ ਲਵਾਈਏ ਕਿੰਨੇ ਪੈਸੇ ਲੱਗਣਗੇ, ਜਾਂ ਕੋਈ 2-4 ਸਾਲ ਬਾਅਦ ਲਵਾਈਏ ਤਾਂ ਉਹਦੇ 'ਤੇ ਕਿੰਨੇ ਪੈਸੇ ਲੱਗਣਗੇ, ਅਤੇ ਉਹਦੇ ਨਾਲ ਕੀ ਚੀਜ਼ ਹੋਣਾ ਲਾਜ਼ਮੀ ਹੈ, ਜਿਹੜੇ ਕਿ ਕੰਪਨੀ ਕਾਗਜ਼ ਦਿੰਦੀ ਹੈ ਜਾਂ ਸ਼ੋਰੂਮ ਵਾਲੇ ਸਾਨੂੰ ਕਾਗਜ਼ ਦਿੰਦੇ ਨੇ ਉਹ ਹੀ ਨਾਲ ਹੋਣੇ ਚਾਹੀਦੇ ਨੇ, ਜਾਂ ਉਹਦੇ ਨਾਲ ਕੋਈ ਐਕਸਟਰਾ ਚੀਜ਼ ਵੀ ਆਉਣੀ? ਨਹੀਂ, ਉਹਦੇ ਬਾਅਦ ਤੁਹਾਨੂੰ ਦੱਸਿਆ ਵੀ ਸੇਲ ਸਰਟੀਫਿਕੇਟ, ਸੇਲ ਇਨਵਾਈਸ ਔਰ ਇੱਕ ਫਾਰਮ ਐਚ ਹੁੰਦਾ, ਯਾਨੀ ਇਲਾਵਾ ਡਿਲੀਵਰੀ ਲੈਟਰ ਤੇ ਉਹ ਨਾਲ ਉਹਨਾਂ ਨੇ ਆਪਣੇ ਦਿੱਤੇ ਹੁੰਦੇ ਨਾ ਸ਼ੋਰੂਮ ਵਾਲਿਆਂ ਨੇ ਜੀ ਜੀ, ਜਿਹੜੇ ਸੇਲ ਇਨਵਾਈਸ, ਸੇਲ ਸਰਟੀਫਿਕੇਟ ਔਰ ਫਾਰਮ ਐਚ ਜਿਹੜਾ ਇਹ ਲਾਜ਼ਮੀ ਹੁੰਦਾ, ਇਹ ਰਜਿਸਟ੍ਰੇਸ਼ਨ ਵਾਸਤੇ ਲਾਜ਼ਮੀ ਹੁੰਦੀ ਹੈ। ਉਸ ਤੋਂ ਬਾਅਦ ਜਿਹੜੇ ਬੰਦੇ ਦੇ ਨਾਮ ਉਹ ਰਸੀਦਾਂ ਨਿਕਲੀਆਂ, ਉਹਨਾਂ ਦਾ ਆਈਡੀ ਕਾਰਡ ਦੀ ਫੋਟੋ ਕਾਪੀ ਹੋਣੀ ਚਾਹੀਦੀ ਹੈ, ਅਗਰ ਉਹ ਨਾਲ ਹੈ ਉਹ ਹਾਜ਼ਰ ਹੈ ਤਾਂ ਉਹ ਬਿਲਕੁਲ ਨਾਲ ਚਲਾ ਜਾਏ, ਅਗਰ ਜ਼ਰੀ ਕਰਵਾਉਣਾ ਹੈ ਤਾਂ ਉਹਦੇ ਨਾਲ ਲੱਗਦੀ ਹੈ ਫਰਦ ਜੀ, ਅਗਰ ਤੁਸੀਂ ਕਮਰਸ਼ੀਅਲ ਕਰਵਾਉਣਾ ਤਾਂ ਫਿਰ ਉਹ ਟੋਕਨ ਟੈਕਸ, ਸਾਲਾਨਾ ਟੋਕਨ ਟੈਕਸ ਪਏਗਾ। ਫਰਜ਼ ਕਰੋ ਗੱਡੀ ਮੇਰੇ ਨਾਂ 'ਤੇ ਨਹੀਂ ਹੈ,
किसी ने बुक करवाई है, उन्हें बाहर सेल कर दी, अगू मैं खरीद ली, या फर्ज करो मैं शोरूम से जाना मेरे नाम से नहीं होना ट्रैक्टर, वो किसी होर बंदे दे नाम दे, वल्ला आलम जिथू का भी है, उहदे नाल उहदी आई डी कार्ड की कापी तो लाजमी होएगी, बाकी दो नवैसा एक एच फार्म भी होएगा। इस दे नाल अगर वो मैं अपने नाम करवावा तो फिर किन्ना खर्चा डायरैक्ट हो जाएगा या उन्हों उस बंदे दे नाम ते होएगा? नहीं वो इस तरह होएगा, उसकी आई डी कार्ड की फोटो कापी है, जिन्हें नाम करवानी है ना उन्हों हाजिर होना लाजमी है, और उस तो बाद जो बंदे ने अपने नाम करवाना है, अगर मैं पहले भी तुम्हें दस्या कि जरी करवाना जे तो उहदे विच लगेगा थोड़ी फर्द लगेगी किन्नी होनी तकरीबन 10 कनाल तो उत्ते उत्ते सही होगा, उस उत्ते 2 किले 3 किले 4 किले जिन्नी भी है उहदी फर्द जिहड़ी कंप्यूटराइज उह नाल लेके दिंदे ने भी एफ आर ट्रैक्टर रजिस्ट्रेशन वो नाल तुसीं ला देनी है, ते उस बाद अपने आई डी कार्ड जिहड़ा नाल लै के वो नाल तुहाडी एक्सट्रा फीस पेगी, ट्रांसफर फीस होएगी, और फिर उस बंदे तो लहदा थोड़े नाम अगू ट्रांसफर होएगी, उस नाल एक लैटर लगेगा उन्होंने टी ओ फार्म वो दफ्तर तो मिलता है 85-17 लाख का जी ओदी इस टाइम हुण असीं दस्ती नंबर लवाना चाह रहे हैं मेरे नाँ तो नहीं, अगर मेरे नाँ तो फिर किन्ना खर्चा है, अगले बंदे पहले दे नाँ ते तो फिर किन्ना खर्चा है? ये तकरीबन थोड़ा जिहड़ा ना 17 लाख दी है। हाँ जी 17 लाख ये बह गया 17 तकरीबन 22,000 रुपया अगर तुसीं उस बंदे दे नाँ जिहदे नाम दीआं रसीदां निकलीआं ने ना उस बंदे दे नाम दा करवाओगे तो तकरीबन 22,000 रुपया लगदा, अगर उस तो बाद 2 महीने बाद करवाते हो फिर परसेंटेज के हिसाब नाल उन्हों जुर्माना पैंदा है। किन्ना जुर्माना जी? पहले 6 अगर 2 महीने बाद करवाते हो 5,000 रुपये जुर्माना हो जाता, और जुर्माने तो बाद अगर तुसीं साल 365 दिन 365 दिन होंगे ने उस हिसाब नाल 180 दिन गुजर जाण तो फिर होंगे 50%, अगर उस उत्ते गुजर जाण तो फिर 100%, यानी कि जिनी कीमत है उन्ना ही उन्होंने जुर्माना पैंदा, यानी 17,000 रुपये फीस है, 17,000 ही जुर्माना पेगा, यानी जिनी ओदी होनी है उस दे हिसाब नाल ही उन्हों पैना, यानी हिसाब किताब जी बिल्कुल। ते खाली ट्रांसफर अगर करवाना है ते ओदा किन्ना खर्चा है? ओ मॉडल दे हिसाब नाल हुंदा है कि केड़ा मॉडल है। अच्छा, अगर ते पुराना मॉडल है जी फिर ओदा पेगा तकरीबन 3,000 रुपये ट्रांसफर फीस है। अच्छा, नाल स्मार्ट कार्ड ओदी फीस लैंदा है, टीओ फार्म है ओ लैंदा है, उस बाद एदी नंबर प्लेटां भी जिहड़ियां ने ओ पैणगियां, ये तकरीबन बन जांदा तुहाडा 5,500-6,000 तक। अच्छा, असीं ट्रैक्टर खरीद लिया किसे जिले का, मुल्तान का फर्ज कर लो, उन्हों असीं गुजरांवाले तों ट्रांसफर करवा सकने पुराने मॉडल? नहीं, पुराना मॉडल जिहड़ा है वो जिहड़े जिले तों, अगर तुहाडा ऑनलाइन है यानी कंप्यूटर ते वो शो है जी, कापी कंप्यूटर बनी है, फाइल तुहाडी नाल है जी, फिर तुसीं जिहड़ा जिथों मर्जी पंजाब दे किसे जिले विच वी करवा सकदे हो, अगर पुराना मॉडल है जी ऑनलाइन नहीं। अच्छा, फिर तुसी उस जिले दे विचों जाके उनू नाम करवाना पहले, क्योंकि हुण सिस्टम चल रहा कंप्यूटराइज जी, कंप्यूटर दे यानी कि ऑनलाइन होएगा तो फिर थोड़ा नाम होएगा। ठीक हो गया। ते पुराने मॉडल अक्सर बैंक दे हुंदे ने, बैंक दे नाल लीज दे हुंदे, यानी कापी खोलो ते अगे ADBP लिखया हुंदा, ओहदा मतलब की हुंदा? एग्रीकल्चरल बैंक जिहड़ा जरी तरक्याती बैंक जिहड़े हुंदे। ADBP दा मतलब है जरी तरक्याती एग्रीकल्चर। ठीक हो गया। ओहदी फर्ज करो इनवॉइस नहीं, फिर ओह नाम ट्रांसफर हो सकदा? नहीं, इनवॉइस बगैर नहीं हो सकदी, यानी NOC जिहड़ी जिहनूं आखदे उहनां दे नाल लैटर यानी कि क्लीयरेंस लैटर हुंदा। हां जी, ओह क्लीयरेंस लैटर जिहड़ा जिहड़े बंदे दे नाम दा आएगा उस बंदे दे नाम, ਉਹ ਲਾਜ਼ਮੀ ਹੈ। ਉਹ ਲਾਜ਼ਮੀ, ਉਸ ਤੋਂ ਬਗੈਰ ਨਹੀਂ। ਅਗਰ NOC ਲੈਟਰ ਵੀ ਉਹ ਵਿੱਚ ਹੈ ਵੇ, ਕਲੀਅਰ ਸਰਟੀਫਿਕੇਟ ਵੀ ਹੈ, ਉਸ ਬੰਦੇ ਦਾ ਕਾਰਡ ਐਕਸਪਾਇਰੀ ਹੈ, ਆਈਡੀ ਕਾਰਡ, ਬੰਦਾ ਦੂਰ ਦਾ ਜਾਂ ਮਾਜ਼ ਅੱਲਾ ਅੱਲਾ ਮਾਫ ਕਰੇ ਫੌਤ ਹੋ ਗਿਆ, ਫਿਰ ਉਹਦਾ ਕੀ ਤਰੀਕਾਕਾਰ ਹੈ? ਇਹ ਤਰੀਕੇਕਾਰ ਨੇ ਲੰਬੇ ਜੀ। ਤੁਸੀਂ ਅਗਰ ਤੇ ਉਹ ਹੈ ਇਹ ਬੰਦਾ, ਤੁਸੀਂ ਉਹਦੀ ਆਈਡੀ ਕਾਰਡ ਦੀ ਫੋਟੋ ਕਾਪੀ ਜਿਹੜੀ ਫਰੈਸ਼ ਲਾਜ਼ਮੀ ਹੈ। ਅੱਛਾ, ਉਹ ਲਾਜ਼ਮੀ ਹੈ। ਉਸ ਤੋਂ ਬਾਅਦ ਅਗਰ ਨਹੀਂ ਵੀ ਉਹਨੂੰ ਕਹੋ ਜਮ੍ਹਾਂ ਕਰਵਾ ਕੇ ਅਤੇ ਜਿਹੜੀ ਕੰਪਿਊਟਰ ਦੀ ਔਨਲਾਈਨ ਸਲਿੱਪ ਮਿਲਦੀ ਹੈ ਨਾ ਉਹ ਉਸ ਦੇ ਨਾਲ ਲਾ ਦਿਓ। ਸਹੀ ਹੋ, ਉਹ ਨਾਲ ਲਾ ਕੇ ਫਿਰ ਤੁਸੀਂ ਕਰਵਾ ਸਕਦੇ। ਨਵੇਂ ਆਉਣ ਵਾਲੇ ਦੋਸਤਾਂ ਨੂੰ ਵੈਲਕਮ ਕਰਦੇ ਹਾਂ, ਅਤੇ ਬਾਕੀ ਗੱਲ ਹੋ ਰਹੀ ਹੈ ਨੰਬਰ ਲਵਾਉਣ ਦੇ, ਟਰੈਕਟਰ ਮੋਟਰਸਾਈਕਲ ਕਾਰ ਕੋਈ ਵੀ ਉਹਦਾ ਕਿੰਨਾ ਖਰਚਾ ਹੈ, ਟ੍ਰਾਂਸਫਰ ਫੀਸ ਕਿੰਨੀ ਹੈ, ਇਸ ਦੇ ਮੁਤਲਕ ਕੋਈ ਵੀ ਭਰਾ ਯਾਨੀ ਸਵਾਲ ਕਰ ਸਕਦਾ ਹੋਵੇ। ਇੱਕ ਸਾਡੇ ਆਕਬ ਭਾਈ ਨੇ, ਵਾਲੇਕਮ ਸਲਾਮ ਆਕਬ ਭਾਈ, ਉਹਨਾਂ ਪੁੱਛਿਆ ਜੀ 2018 ਮਾਡਲ 260
कितने पैसे लगेंगे नंबर पर पाई जाने। ए 18 मॉडल की अगर इनवाइस शो कराओगे भी इन्नी इनवाइस है, यानी जो निकलिया सी इन्ने का निकलिया सी इनवाइस इन्नी, उस हिसाब न पाई होना दस देंगे तकरीबन अंदाजन दस दे पाई जाने। हाँ भाजन ये भी चीज है 2018 नवाइज के हिसाब न फर्ज करो तुहानू अगे भाव ना दस्या वे भी जिन्ना ओदा होना वे ਤੁਸੀਂ ਅੰਦਾਜ਼ਾ ਦੱਸ ਦਿਓ ਨਾ ਦੋ ਫਰਜ਼ ਕਰੋ ਇਹਦਾ 9 ਲੱਖ ਰੁਪਏ ਹੁਣ 9 ਲੱਖ ਰੁਪਏ ਨੂੰ 9000 ਰੁਪਏ ਫੀਸ ਪਏਗੀ ਅੱਛਾ ਉਸ ਤੋਂ ਬਾਅਦ ਅਗਰ ਜੁਰਮਾਨਾ ਉਹ ਇਹਦਾ ਪੂਰਾ ਹੀ ਆਏਗਾ ਅੱਛਾ ਯਾਨੀ 9000 ਜੁਰਮਾਨਾ ਪਏਗਾ 9 ਦਾ 9 18 18000 ਉਸ ਤੋਂ ਬਾਅਦ 21-22000 ਯਾਨੀ ਉੱਥੇ ਤਕਰੀਬਨ ਹਾਂ ਉੱਥੇ ਹੀ ਆ ਜਾਏਗਾ ਤਕਰੀਬਨ ਇੰਨਾ ਲੋ ਭਾਜਨ ਤਕਰੀਬਨ ਜਮਾ ਨਫੀ ਕਰਕੇ ਤੁਹਾਨੂੰ ਦੱਸ ਦਿੱਤਾ ਕਿ ਤੁਹਾਡੀ ਜਿਹੜੀ ਇਨਵਾਈਸ ਹੈ ਫਰਜ਼ ਕਰੋ 9 ਲੱਖ ਦੀ ਹੈ ਤੇ ਉਹਦੇ ਤੇ 9000 ਰੁਪਏ ਤੋਂ ਦੀ ਜੈਨੂਇਨ ਫੀਸ ਹੋਗੀ 9000 ਰੁਪਏ ਉਹਦਾ ਲੇਟ ਫੀਸ ਹੋਗੀ 18000 ਹੋ ਗਿਆ ਬਾਕੀ 2-3000 ਉਹਦਾ ਜਿਹੜਾ ਕਾਰਡ ਬਣਦਾ ਹੈ ਸਮਾਨ ਨੰਬਰ ਪਲੇਟ ਨੰਬਰ ਪਲੇਟ ਇਹ ਸਾਰਾ ਕੁਝ ਉਹਦੇ ਬਾਰੇ ਬਾਕੀ ਇਸ ਲਾਈਵ ਨੂੰ ਸ਼ੇਅਰ ਲਾਜ਼ਮੀ ਦੋਸਤਾਂ ਨੇ ਕਰਨਾ ਹੈ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ ਕੋਈ ਵੀ ਦੋਸਤ ਅੱਛਾ ਇਹ ਸੇਮ ਜਿੰਨੇ ਵੀ ਟਰੈਕਟਰ ਨੇ ਉਹਨਾਂ ਤੇ ਇਹ ਹੀ ਲਾਗੂ ਹੈ ਇਸ ਤਰ੍ਹਾਂ ਚਾਹੇ ਫੀਏਟ ਹੈ ਚਾਹੇ ਮੈਸੀ ਹੈ ਚਾਹੇ ਜੋ ਵੀ ਹੈ ਤੇ ਅੱਜ ਕੱਲ੍ਹ ਤਕਰੀਬਨ ਮੋਟਰਸਾਈਕਲ ਦੀ ਜਿਹੜੀ ਆਦਤ ਤੁਹਾਨੂੰ ਰੇਟਾਂ ਦਾ ਤਾਂ ਪਤਾ ਹੋਣਾ ਹੈ ਉਹਨਾਂ ਦੀ ਤਕਰੀਬਨ ਕਿੰਨਾ ਨੰਬਰ ਤੇ ਖਰਚਾ ਆ ਜਾਂਦਾ ਕਿਉਂਕਿ ਬੈਂਕ ਸ਼ੈਂਕ ਦੇ ਤੋਂ ਹੁੰਦਾ ਕੋ ਨਹੀਂ ਕੈਸ਼ ਹੁੰਦਾ ਉਹ ਤੇ ਜਿਹੜੀ ਚਾਈਨਾ ਦੀ ਗੱਡੀ ਹੈ ਨਾ 70 ਜੀ 70 ਸੀਸੀ ਜਿਹੜੀ ਹੈ ਉਹ ਤਕਰੀਬਨ ਲੱਗਦਾ 4000 ਤੇ 30 ਰੁਪਏ ਉਹਦੀ ਜੈਨੂਇਨ ਫੀਸ ਹੈ ਚਾਈਨਾ ਦਾ ਜੀ ਉਸ ਬਾਅਦ ਜਿਹੜਾ 100 ਹੈ ਉਸ ਦੀ ਫੀਸ ਅਲੱਗ ਹੋ ਜਾਂਦੀ ਯਾਨੀ ਕੋਈ ਚਾਈਨਾ ਦੀ 70 ਜਿਹੜੀ ਹੈ ਉਹਦਾ 4000 ਤੇ 30 ਰੁਪਏ ਵੇ ਉਸ ਬਾਅਦ ਜਿਹੜੇ 70 ਨਾ ਹੁੰਦਾ ਹਾਂਜੀ ਉਹ ਤਕਰੀਬਨ ਲੱਗਦਾ 4630 ਰੁਪਏ ਸਲਮ ਬਾਗ ਨੰਬਰ ਨੇ ਓਹਦੇ ਬਾਰੇ ਡਿਟੇਲ ਦਿਓ ਹਾਂ ਉਹ ਮੈਂ ਸੁਣਿਆ ਕਿ ਉਹ ਪਹਿਲੇ ਬਾਇਓਮੈਟ੍ਰਿਕ ਦਾ ਕੋਈ ਚੱਕਰ ਹੈ ਸੀ ਉਹ ਕਨਫਰਮ ਹੋ ਗਿਆ ਅਗਰ ਤੁਸੀਂ 2 ਮਹੀਨੇ ਲੇਟ ਕਰਦੇ ਹੋ ਨਾ ਫਿਰ ਉਹਦਾ ਹਰ ਮਹੀਨੇ ਦਾ ਪਲੰਟੀ ਪੈਣੀ ਸ਼ੁਰੂ ਹੋ ਜਾਂਦੀ 2000 ਰੁਪਇਆ ਹਰ ਮਹੀਨੇ ਦੀ ਪਲੰਟੀ ਹੁੰਦੀ ਹੈ ਵਰਨਾ ਤੁਹਾਨੂੰ ਨਵਾਂ ਜਿਹੜਾ ਉਹ ਨਾਲ ਇਹਦੀ ਕਰਵਾ ਕੇ ਜਾਣੀ ਪਏਗੀ ਤਸਦੀਕ ਠੀਕ ਹੋ ਗਿਆ ਅੱਛਾ ਤੇ ਭਾਈ ਜਾਨ ਡੁਪਲੀਕੇਟ ਕਾਪੀ ਜਿਹੜੀ ਹੁੰਦੀ ਹੈ ਉਹਦਾ ਕੋਈ ਇਸ਼ੂ ਹੁੰਦਾ ਉਹਨੂੰ ਚੈੱਕ ਕਰਨ ਦਾ ਕੀ ਤਰੀਕਾ ਪੁਰਾਣੇ ਮਾਡਲ ਦਾ ਨਹੀਂ ਪੁਰਾਣੇ ਮਾਡਲ ਦਾ ਜਿਹੜਾ ਉਹ ਉੱਥੇ ਜਾ ਕੇ ਦਫ਼ਤਰੋਂ ਹੀ ਪਤਾ ਲੱਗਦਾ ਵੀ ਇਹ ਕਾਪੀ ਦਾ ਕੀ ਮਸਲਾ ਕਾਪੀ ਗੁੰਮ ਹੋਈ ਹੈ ਅਗਰ ਕਾਪੀ ਗੁੰਮ ਹੋਈ ਹੈ ਤੇ ਫਿਰ ਉਹ ਪੁਰਾਣੀਆਂ ਫਾਈਲਾਂ ਜਿਹੜੀਆਂ ਨੇ ਨਾ ਉਹਨਾਂ ਦੇ ਵਿੱਚ ਉਹਨਾਂ ਐਪਲੀਕੇਸ਼ਨਾਂ ਲਾਈਆਂ ਹੁੰਦੀਆਂ ਨੇ ਨਾਲ FIR ਲੱਗੀ ਹੁੰਦੀ ਹੈ FIR ਦੀ ਕਾਪੀ ਨਾਲ ਲਾਈ ਹੁੰਦੀ ਹੈ ਠੀਕ ਉਹਦੇ ਫਾਈਲ ਵੇਖ ਕੇ ਪਤਾ ਲੱਗਦਾ ਹੋ ਸਕਦਾ ਕਿ ਜਿਹੜੇ ਉਹ ਰਜਿਸਟਰ ਬਣਾਏ ਨੇ ਰਜਿਸਟਰ ਉੱਤੇ ਵੀ ਉਹਨਾਂ ਨੇ ਲਿਖਿਆ ਹੁੰਦਾ ਸਾਡੇ ਨਾਸਰ ਜਵੇਦ ਸਾਹਿਬ ਨੇ ਕਮੈਂਟਸ ਕੀਤਾ ਵੇ ਭਾਈ ਜੀ 92 ਮਾਡਲ ਮੈਸੀ ਜੀ 240 ਕਾਪੀ ਗੁੰਮ ਹੋ ਗਈ ਹੈ ਤੇ ਇਹਦੇ ਕਿੰਨੇ ਪੈਸੇ ਲੱਗਣ ਦੇ ਤਾਂ ਤਰੀਕਾਕਾਰ ਕੀ ਹੈ ਤਰੀਕਾਕਾਰ ਇਹ ਹੀ ਹੈ ਕਿ ਬੰਦੇ ਕਿਹੜੇ ਦੇ ਨਾਮ ਹੈ ਸਹੀ ਉਹਦੀ ਇੱਕ ਆਈਡੀ ਕਾਰਡ ਅਗਰ ਉਹ ਬੰਦਾ ਹੈ ਜੀ ਉਹਨੂੰ ਨਾਲ ਲਵੋ ਜੀ ਨੰਬਰ ਕਿੱਥੇ ਦਾ ਲੱਗਿਆ ਹੈ ਇਹ ਪਹਿਲੋਂ ਹੈ ਠੀਕ ਹੋ ਗਿਆ ਕਿਹੜੇ ਜ਼ਿਲ੍ਹੇ ਦਾ ਲੱਗਿਆ ਹੈ ਉਹ ਜ਼ਿਲ੍ਹੇ 'ਚ ਉਹ ਜ਼ਿਲ੍ਹੇ ਵਿੱਚ ਹੋਣਾ ਹੈ ਤੇ ਦੂਜੇ 'ਚ ਨਹੀਂ ਹੋ ਸਕਦਾ ਹਾਂਜੀ ਇਹਦੀ ਇੱਕ ਪੁਲਿਸ ਰਿਪੋਰਟ ਕਰਵਾਉਣ ਗੁੰਮਸ਼ੁਦਗੀ ਰਿਪੋਰਟ ਕਰਵਾਉਣ ਜਿਹੜੇ ਕੋਈ ਕਾਗਜ਼ ਇਹਨਾਂ ਦੇ ਹੈਂਡ ਨੇ ਇਹਨਾਂ ਦੇ ਕੋਲ ਜੀ ਕੋਈ ਉਹਨਾਂ ਦਾ ਰਿਕਾਰਡ ਥੋੜਾ ਬਹੁਤ ਆਇਆ ਫਰਜ਼ ਕਰੋ ਨਹੀਂ ਨੰਬਰ ਤੇ ਹੈ ਹੀ ਨਾ ਆ ਜਿਹੜਾ ਰਜਿਸਟ੍ਰੇਸ਼ਨ ਨੰਬਰ ਜਿਹੜਾ ਲੱਗਿਆ ਠੀਕ ਹੋ ਗਿਆ ਉਹਦੇ LSE 2829 ਇੰਜ ਕਰਕੇ ਜਿਹੜਾ ਲਿਖਿਆ ਉਹ ਲਾਜ਼ਮੀ ਹੋਣਾ ਚਾਹੀਦਾ ਅਗਰ ਉਹ ਨਹੀਂ ਤੇ ਫਿਰ ਨਹੀਂ ਫਿਰ ਤੇ ਨਹੀਂ ਨਾ ਨਹੀਂ ਇਹਦਾ ਇੰਜਨ ਨੰਬਰ ਚੇਸੀ ਨੰਬਰ ਤੋਂ ਨਹੀਂ ਇਹ ਚੀਜ਼ ਦਾ ਪਤਾ ਲੱਗ ਸਕਦਾ ਨਹੀਂ ਇਹ ਪੁਰਾਣੇ ਮਾਡਲ ਨੇ ਅਗਰ ਆਨਲਾਈਨ ਆਏ ਤੇ ਫਿਰ ਉਹਦਾ ਪਤਾ ਲੱਗ ਜਾਏਗਾ ਅਗਰ ਆਨਲਾਈਨ ਨਹੀਂ ਪੁਰਾਣੇ ਮਾਡਲ ਨੇ ਫਿਰ ਇਹ ਦਫ਼ਤਰ ਜਿੱਥੇ ਦਾ ਨੰਬਰ ਲੱਗਿਆ ਹੈ ਉਹ ਪਹਿਲੇ ਵੀ ਤੁਹਾਨੂੰ ਦੱਸਿਆ ਹੈ ਕਿ ਉਹਦੀ ਫਾਈਲ ਜਿਹੜੀ ਹੈ ਉਹ ਕਢਵਾ ਕੇ ਤੇ ਫਿਰ ਹੀ ਪਤਾ ਲੱਗਦਾ ਅੱਛਾ ਇਹ ਦੋਸਤ ਜਿਹੜੇ ਨੇ 240 ਦੀ ਸਾਰੇ ਉਹ ਰਜਿਸਟ੍ਰੇਸ਼ਨ ਨੰਬਰ ਤੇ ਉਸ ਤੋਂ ਬਾਅਦ ਉਹ ਸਾਰੀ ਰਿਪੋਰਟ ਸ਼ਿਪੋਰਟ ਕਰਵਾ ਲੈਣ ਇਹਨਾਂ ਨੂੰ ਦੁਬਾਰਾ ਕਾਪੀ ਕਢਵਾਉਣ ਅੰਦਾਜ਼ਨ ਕਿੰਨਾ ਖਰਚਾ ਆਏਗਾ ਅੰਦਾਜ਼ਨ ਇਹਨਾਂ ਦਾ ਖਰਚਾ ਆਏਗਾ ਤਕਰੀਬਨ 4500 ਰੁਪਇਆ ਉਸ ਬੰਦੇ ਦੇ ਨਾਮ ਦੀ ਅਗਰ ਕਢਵਾਉਣਗੇ ਤੇ ਅਗਰ ਨਾਮ ਟ੍ਰਾਂਸਫਰ ਕਰਵਾਉਣੀ ਹੈ ਫਿਰ ਤਕਰੀਬਨ ਇਹਨਾਂ ਦਾ 5000 ਰੁਪਇਆ ਦਾ ਵੀ ਨਾਲ ਪਏਗਾ ਫਿਰ ਤਕਰੀਬਨ 7-8000 ਤਕਰੀਬਨ 8000 ਰੁਪਇਆ ਇਹਨਾਂ ਦਾ ਲੱਗਣਾ ਭੂਮੀ ਪਠਾਨ ਭਾਈ ਸਾਨੂੰ ਪੁੱਛ ਰਹੇ ਨੇ ਵੀ 85 ਹੈ ਜੀ ਤੇ ਫਾਰਮ ਨਹੀਂ ਹੈ ਉਹਦਾ ਐਚ ਫਾਰਮ
ਉਹਦਾ ਨੰਬਰ ਲੱਗ ਜਾਏਗਾ ਨਾ ਐਸਾ ਬਾਕੀ ਹੈ ਨਹੀਂ ਜੀ ਫਾਰਮ ਐਸ਼ੂ ਬਗੈਰ ਕਿਉਂਕਿ ਕੰਪਨੀ ਦਾ ਲੈਟਰ ਹੀ ਫਾਰਮ ਐਚ ਹੈ ਫਾਰਮ ਐਚ ਨਹੀਂ ਹੈ ਤਾਂ ਕੁਛ ਵੀ ਨਹੀਂ ਬਾਕੀ ਤੁਸੀਂ ਸ਼ੋਰੂਮ ਤੋਂ ਸੇਲ ਇਨਵਾਇਸ ਜਾਂ ਸੇਲ ਸਰਟੀਫਿਕੇਟ ਉਹਦੇ ਕਢਵਾ ਸਕਦੇ ਹੋ ਲੇਕਿਨ ਕੰਪਨੀ ਦਾ ਜਦੋਂ ਦੁਬਾਰਾ ਤੁਸੀਂ ਕਰਵਾਉਣਾ ਉਹ ਫਿਰ ਡੁਪਲੀਕੇਟ ਕਾਗਜ਼ ਹੁੰਦੇ ਨੇ ਉਹ ਡੁਪਲੀਕੇਟ ਬਣੇਗਾ ਦੁਬਾਰਾ ਔਰ ਉਸ ਦਾ ਬੜਾ ਲੰਮਾ ਪ੍ਰੋਸੈਸ ਹੈ ਉਹ ਤਾਂ ਤਿੰਨ ਚਾਰ ਮਹੀਨੇ ਬਾਅਦ ਨੰਬਰ ਲੱਗਦਾ मोहर लिखी ठीक है जी ओदे नाल पुरानी कापियां दे नाल एक कापी दा वर्का हुंदा उस तो बाद जनाब आई डी कार्ड की कापी हुंदी है या एक छोटा जिहा वर्का ओदे उत्ते लिखा हुंदा ट्रांसफर लैटर ਉਹ ਦੋ ਚੀਜ਼ਾਂ ਨੇ ਕਿਆ ਉਹ ਠੀਕ ਹੋਵੇ ਜੀ ਨਾ ਲੱਗ ਜਾਏਗੀ ਦੂਜੇ ਬੰਦੇ ਦੀ ਨਹੀਂ ਅਗਰ ਤੁਹਾਡੇ ਕੋਲ ਡੁਪਲੀਕੇਟ ਕਾਪੀ ਬਣੀ ਹੈ ਅਗਰ ਉਹ ਨਾਲ ਹੈ ਤੇ ਫਿਰ ਹੋ ਜਾਏਗੀ ਯਾਨੀ ਉਹ ਪੁਲਿਸ ਰਿਪੋਰਟ ਸਪੋਰਟ ਹਰ ਚੀਜ਼ ਨਾ ਹੋਵੇ ਤਾਂ ਨਹੀਂ ਉਹ ਡੁਪਲੀਕੇਟ ਤੁਹਾਡੀ ਕਾਪੀ ਬਣ ਗਈ ਨਾ ਕਾਗਜ਼ ਤੁਹਾਡੇ ਬਣ ਗਏ ਨੇ ਇਹ ਤੇ ਉਸ ਟਾਈਮ ਚਾਹੀਦੀ ਹੈ ਜਦੋਂ ਤੁਹਾਡੇ ਕੋਲ ਕਾਗਜ਼ ਕੋਈ ਚੀਜ਼ ਹੈ ਹੀ ਨਹੀਂ ਸਹੀ ਹੋਵੇ ਮਸਲਨ ਤੁਹਾਡੀ ਕਾਪੀ ਗੁੰਮ ਹੋ ਗਈ ਹੈ ਹੁਣ ਤੁਸੀਂ ਅੱਗੋਂ ਨਵੀਂ ਉਹਨੂੰ ਦੁਬਾਰਾ ਫਿਰ ਕਾਪੀ ਬਣਵਾਉਣੀ ਹੈ ਉਹਦੇ ਵਾਸਤੇ ਚਾਹੀਦੀ ਪੁਲਿਸ ਰਿਪੋਰਟ ਔਰ ਬੰਦਾ ਜਿਹੜਾ ਉਹ ਨਾਲ ਹਾਜ਼ਰ ਹੋਵੇ ਉੱਥੇ ਜਾ ਕੇ ਹਾਜ਼ਰੀ ਪਏਗੀ ਦੁਬਾਰਾ ਕਾਪੀ ਬਣ ਜਾਏਗੀ ਯਾਨੀ ਪੁਰਾਣੇ ਮਾਡਲ ਦੀ ਕਾਪੀ ਡੁਪਲੀਕੇਟ ਹੈ ਉਹਦੇ ਸ਼ਨਾਖਤੀ ਕਾਰਡ ਦਾ ਨਾਲ ਆਈਡੀ ਕਾਰਡ ਹੈ ਵੀ ਉਹਦਾ ਤੇ ਯਾਨੀ ਉਹਦਾ ਕੋਈ ਇਸ਼ੂ ਨਹੀਂ ਕੋਈ ਇਸ਼ੂ ਨਹੀਂ ਉਹ ਵੈਲਿਡ ਹੈ ਉਹ ਵੈਲਿਡ ਉਹ ਤੁਸੀਂ ਜਾ ਕੇ ਕਰਵਾ ਸਕਦੇ ਹੋ ਆਪਣੇ ਨਾਮ ਟ੍ਰਾਂਸਫਰ ਕਰਵਾ ਸਕਦੇ ਹੋ ਬਿਲਕੁਲ ਤੇ ਬੈਂਕ ਦੀ ਅਗਰ ਤੇ ਉਹਦੀ ਐਨਓਸੀ ਲਾਜ਼ਮੀ ਉਹਦਾ ਐਨਓਸੀ ਲਾਜ਼ਮੀ ਹੈ ਕਿ ਤੁਸੀਂ ਨਾ ਨਹੀਂ ਕਰਵਾ ਸਕਦੇ ਜੀ ਉਸ ਬਗੈਰ ਨਹੀਂ ਨਾਮ ਹੋ ਸਕਦਾ ਠੀਕ ਹੋ ਗਿਆ ਯਾਨੀ ਅਗਰ ਤੁਸੀਂ 2 ਮਹੀਨੇ ਦੇ ਅੰਦਰ ਅੰਦਰ ਰਿਪੀਟ ਕਰ ਦੇਣਾ ਵਾ ਕਰਵਾਓਗੇ ਤੇ ਉਹਦੇ ਵਿੱਚ ਤੁਹਾਨੂੰ ਐਕਸਟਰਾ ਚਾਰजेस ਨਹੀਂ ਲੱਗਣਗੇ ਨਿਊ ਰਜਿਸਟ੍ਰੇਸ਼ਨ ਦੇ ਨਿਊ ਰਜਿਸਟ੍ਰੇਸ਼ਨ ਦੇ ਨਵੇਂ ਟਰੈਕਟਰ ਦੇ ਅਗਰ ਉਹ ਤੁਸੀਂ 2 ਸਾਲ 1.5 ਸਾਲ ਜਾਂ 6 ਮਹੀਨੇ 6 ਮਹੀਨੇ ਦਾ ਕਿੰਨਾ ਹੁੰਦਾ ਜੀ 50% ਪੈਂਦਾ ਹੈ ਯਾਨੀ 9000 ਤੇ ਉਹਨਾਂ 4500 ਰੁਪਏ ਜੁਰਮਾਨਾ ਪਏਗਾ ਤੇ ਉਸ ਤੋਂ ਬਾਅਦ ਭਾਵੇਂ 2 3 ਸਾਲ 4 ਸਾਲ ਬਾਅਦ ਉਹ ਡਬਲ ਹੋ ਜਾਣਾ ਮਰਜ਼ੀ ਫਿਰ ਉਹ ਨਹੀਂ ਹੋਏਗਾ ਯਾਨੀ ਅਨਵੈਸ ਦੇ ਹਿਸਾਬ ਨਾਲ 17 ਲੱਖ ਤੇ 17000 ਪੈਣਾ 17000 ਰੁਪਏ ਜੁਰਮਾਨਾ ਪਏਗਾ 17 ਤੋਂ 17 ਯਾਨੀ ਉਹ ਯਾਨੀ ਜਮ੍ਹਾਂ ਕਰਕੇ ਤੂੰ ਤੋਂ ਕਾਰਡ ਵਗੈਰਾ ਸਮਾਰਟ ਕਾਰਡ ਨੰਬਰ ਪਲੇਟ ਦੇ ਉਹ ਲੈ ਜਾਣਾ ਫਾਰਮ ਜੀ ਪੋਮੀ ਬਾਈ ਲਿਖਿਆ ਹੋਵੇ ਅਗਰ ਫਾਰਮ ਹੀ ਮਿਲ ਜਾਏ ਤਾਂ ਕਾਗਜ਼ ਅਸਲ ਬਣੇਗੇ ਯਾਨੀ ਉਹ ਡੁਪਲੀਕੇਟ ਫਰਜ਼ ਕਰ ਲਓ ਕਢਾਉਂਦੇ ਅੱਜ ਫਾਰਮ 'ਤੇ ਉਹ ਕਾਪੀ ਸ਼ਾਪੀ ਤਾਂ ਜੈਨੂਅਨ ਹੀ ਹੋਣੀ ਹੈ ਨਾ ਜ਼ਾਹਰੀ ਗੱਲ ਹੈ ਉਹਦੇ 'ਤੇ ਉਹਦਾ ਇਸ਼ੂ ਕੋਈ ਨਹੀਂ ਹੋਵੇਗਾ ਕੋਈ ਇਸ਼ੂ ਨਹੀਂ ਉਹ ਕਾਗਜ਼ ਤੁਹਾਡੇ ਠੀਕ ਹੋਣਗੇ ਉਹਦੇ 'ਤੇ ਕਾਪੀ ਜਿਹੜੀ ਬਣੇਗੀ ਉਹ ਬਿਲਕੁਲ ਜੈਨੂਅਨ ਹੋਏ ਯਾਨੀ ਪਹਿਲੇ ਕਾਪੀ ਗੁੰਮ ਹੋ ਗਈ ਸਾਰੇ ਦੋਸਤਾਂ ਨੂੰ ਗੁੰਮ ਹੋ ਗਈ ਅਗਰ ਦੁਬਾਰਾ ਕਰਵਾਉਂਦੇ ਤਾਂ ਫਿਰ ਉਹਦਾ ਡੁਪਲੀਕੇਟ ਆਏਗੀ ਉਹ ਸਿਰਫ ਤੁਹਾਡੇ ਵਾਸਤੇ ਇੱਕ ਆਇਆ ਅਸੀਂ ਇਹ ਲੋਕਾਂ ਨੇ ਬਣਾਇਆ ਹੈ ਕਿ ਡੁਪਲੀਕੇਟ ਕਾਗਜ਼ ਬਣ ਗਏ ਕਾਗਜ਼ ਅੱਲਾ ਨਾ ਕਰੇ ਗੁੰਮ ਹੋ ਹੀ ਜਾਂਦੇ ਨੇ ਉਹਦੇ ਬਾਰੇ ਟੈਨਸ਼ਨ ਨਹੀਂ ਤੁਸੀਂ ਸ਼ੋਰੂਮ ਵਾਲੇ ਕੀਮਤਾਂ ਘਟਾ ਛੱਡਦੇ ਨੇ ਇਹ ਸਿਰਫ ਇਸ ਹਿਸਾਬ ਨਾਲ ਹੀ ਹੈ ਬਾਕੀ ਸਭ ਕੋਈ ਕੁਛ ਨਹੀਂ ਬਾਕੀ ਕਾਗਜ਼ ਉਹ ਜੈਨੂਅਨ ਹੁੰਦੇ ਸਹੀ ਨਹੀਂ ਅਸਲ ਵਿੱਚ ਇਹ ਹੁੰਦਾ ਨਾ ਉਹ ਇਸ ਵਜ੍ਹਾ ਤੋਂ ਕਟਾਉਂਦੇ ਨੇ ਕਿਉਂਕਿ ਮੈਂ ਤਾਂ ਫੀਲਡ ਦੇ ਵਿੱਚ ਹਾਂ ਕਿ ਬਾਅਦ ਹੁਣ ਤਾਂ ਖੈਰ ਮਚਿਓਰ ਹੋ ਗਈ ਹਰ ਚੀਜ਼ ਹਰ ਬੰਦਾ ਹੀ ਪਤਾ ਉਹਨੂੰ ਨੈੱਟ ਦਾ ਦੌਰ ਹੈ ਪਹਿਲੇ ਇੰਝ ਹੁੰਦਾ ਸੀ ਡੁਪਲੀਕੇਟ ਕਾਪੀਆਂ ਆਪਣੇ ਕੋਲੋਂ ਬਣਾ ਕੇ ਅਤੇ ਉਹ ਲਾ ਦਿੰਦੇ ਸਨ ਉਹਦੇ ਵਿੱਚ ਡਾਊਟ ਹੁੰਦਾ ਸੀ ਉਸ ਵਜ੍ਹਾ ਤੋਂ ਵੀ ਕੁਝ ਬੰਦੇ ਨਹੀਂ ਉਹ ਮੈਨੂੰ ਪਤਾ ਹੈ ਉਹ ਜਿਸ ਤਰ੍ਹਾਂ ਦੀ ਕਾਪੀ ਬਣਦੀ ਹੈ ਨਾ ਉਹਦੇ ਨਾਲ ਦੀ ਉਹ ਕਲਰ ਫੋਟੋ ਕਾਪੀ ਕਰਵਾ ਕੇ ਉਹ ਲੋਕ ਇਹ ਸੇਲ ਕਰ ਛੱਡਦੇ ਸੀ ਅਸਲ ਨੂੰ ਸਮਝਦੇ ਹੀ ਕੁਛ ਨਹੀਂ ਸੀ ਪੁਰਾਣੇ ਬੰਦੇ ਜਿਹੜੇ ਨੇ ਉਹ ਇਸ ਤਰ੍ਹਾਂ ਕਰਦੇ ਸੀ ਕਿ ਅਗਰ ਤੁਹਾਨੂੰ ਫੋਟੋ ਕਾਪੀ ਕਲਰ ਫੋਟੋ ਕਾਪੀ ਉਹਨਾਂ ਨੂੰ ਉਹਦੇ ਨਾਲ ਦੀ ਕਰਵਾ ਕੇ ਜੇਬਾਂ 'ਚ ਪਾ ਰਹੀ ਬਾਕੀ ਕਾਗਜ਼ ਹੋਰ ਰੱਖ ਕੇ ਭੁੱਲ ਜਾਂਦੇ ਅਲਟੋ ਗੱਡੀ ਹੈ ਜੀ 2008 ਮਾਡਲ ਇਹਨੂੰ ਆਪਣੇ ਨਾਂ ਕਰਵਾਉਣ 'ਤੇ ਕਿੰਨਾ ਖਰਚਾ ਹੈ ਇਹਦਾ ਨੰਬਰ ਮੁਲਤਾਨ ਦਾ ਜੀ ਮਲਕ ਨਈਮ ਅਬਾਸ ਦੀ ਪਾਲਪੁਰ ਨਈਮ ਸਾਹਿਬ ਉਹਦੀ ਇਨਵਾਇਸ ਦਾ ਵੀ ਉਹਦਾ ਚੱਕਰ ਹੈ ਜੀ ਅਸਲ ਫਾਈਲ ਕਿ ਸੀਸੀ ਉਹਦੀ ਸੀਸੀ ਚੱਲੇਗੀ ਜੀ ਸੀਸੀ ਆਟੋ ਮੇਰੇ 1000 ਸੀਸੀ ਚੱਲੇ ਹੁੰਦੀ ਜੀ ਇਹਦਾ ਨਹੀਂ 1000 ਸੀ 1000 ਸੀਸੀ ਤੱਕ ਜਿਹੜੀ ਹੈ ਉਹਦੀ ਇੱਕੋ ਹੀ ਫੀਸ ਹੈ ਕਿੰਨੀ ਫੀਸ ਹੈ ਜੀ ਟ੍ਰਾਂਸਫਰ ਇਹ ਤਕਰੀਬਨ ਇਹਨਾਂ ਦਾ ਲੱਗ ਜਾਣਾ ਜੇ 4500 ਰੁਪਏ ਲੱਗ ਜਾਣਾ ਜੀ ਯਾਨੀ ਇਹਦੀ ਫਾਈਲ ਅਸਲ ਜੀ 8 ਮਾਡਲ ਹੈ ਮੈਂ ਕੰਪਿਊਟਰ ਨੰਬਰ ਹੋਣਾ ਹੈ ਜੀ ਅਸਲ ਫਾਈਲ ਅਸਲ ਰਜਿਸਟ੍ਰੇਸ਼ਨ ਬੁੱਕ ਜੀ ਨਾਲ ਆਈਡੀ ਕਾਰਡ ਦੀ ਫੋਟੋ ਕਾਪੀ ਯਾਨੀ ਇਹ ਮੁਲਤਾਨ ਦਾ ਨੰਬਰ ਹੈ ਤੇ ਗੁਜਰਾਂ ਵਾਲੇ ਤੇ ਟ੍ਰਾਂਸਫਰ ਹੋ ਜਾਏ 4500 ਰੁਪਏ ਲੱਗੇ
लो मलिक साहब, होर किसी भरा का दो सवाल है तो पूछ सकता वे, टाइम भी काफ़ी हो गया। बाकी सारे भरावों की रिक्वेस्ट इन शेयर करते जाओ ताकि हर दोस्त को पहुँच जाए। मेरा ख्याल है किसान ऑटो तो पहली दफा ये मालूम दे रहे हैं, तो दोस्तों की रिक्वेस्ट थे, क्योंकि ग्रुप के भी जिन्हें दोस्त ने वह भी आ रहे सन के कोई इंज का बंदा लभो कि जोड़ा सानू ये बारे डाकूमेंट्स के बारे दस सके। काफ़ी ये पचीदा होंगे कागजात, क्योंकि गड्डी जिमें भी होने दोबारा तैयार कर सकते हो, ब्लाक नवा पै जाता, टायर नवे पै जाते हैं, गेयर नवा हो जाता है, लेकिन कागज़ ऐसी चीज़ है कि कागज़ अगर सही नहीं तो तुहाडी गड्डी किसे काम दी नहीं, चाहे ट्रैक्टर है, चाहे मोटरसाइकिल है, चाहे कार है। तो इस दे बारे बड़ी मेहरबानी इम्तियाज साहब दी जिन्हें सानू टाइम दिता, मजीद भी जदों आए इंशाल्लाह फिर भी काबू कर लाँगे। तो रिक्वेस्ट यही है कि इन्हें शेयर लाजमी करना दोस्तों तक, तो अगर चंगी लगी कावश तो थले कमेंट बॉक्स के लाजमी दस देना। हम थोड़े सारे वीर को इजाजत चाहते हैं, अल्लाह हाफिज।